दीप सिद्धू जिहड़े चढ़ाई कर गए इन्हां दी दोयां दी गवर्नर साहब नाल गल होई सी, उन्होंने पूरी जिम्मेवारी नाल इह गल कही सी कि मैं गवर्नर गल कर रहा थोड़े नाल, जो मैं गल करी है उसनों पूरी करावांगा। उही गवर्नर साहब सानू कह रहे हैं भी मेरे अधिकार खेत्र च नहीं। उन्होंने गल इत्थे आन के मुका दित्ती भी मेरे अधिकार तों बाहर है, लीगली मैं नहीं कुछ इसे कर सकता, इसे करके मैं केस जिहड़ा गवर्नमेंट ऑफ इंडिया नूं भेज दित्ता है। बंदी सिंघां दी रिहाई लई 11 जनवरी नूं जो मार्च कढ़िया गया सी, जिस विच पंजाब दे गवर्नर दे नाल मुलाकात करके सिंघां दी रिहाई दा मसला विचारिया गया सी। इस मामले विच दीप सिद्धू ते वकील अमर सिंह चाहल नाल गवर्नर पंजाब वल्लों वादा कीता गया सी कि उहनां नूं बंदी सिंघां दी लिस्ट भेजी जावे जिन्हां दी सज़ा पूरी हो चुकी है, वह जल्दी ही रिहाई की गल करनगे। अते अज जदों दोबारा इस मामले ते गलबात हुई तां गवर्नर पंजाब ने सारी गल राष्ट्रपति उपर सुट दिती है। 11 जनवरी नूं असीं साडे बंदी सिंघां दी रिहाई वास्ते जिन्हां दीआं कोर्ट वल्लों दित्तियां सजावां भी पूरियां हो चुकियां, जो कोर्ट वल्लों उम्र कैद दी हद है वह 12-13 साल है, तकरीबन वह 25-27-28 साल कट चुके। असी 11 जनवरी नूं बंदी सिंघां दी रिहाई वास्ते मार्च कढ़िया सी फतेहगढ़ साहब तो चंडीगढ़ तक। उस दिन असी गवर्नर साहब नूं मिले सी, गवर्नर साहब ने पूरी जिम्मेवारी नाल सानू कहा सी भी ओ उन्हां दी कस्टडी रिपोर्ट मैनू दिओ जिन्हां दी सजावां 25 साल तो उपर हो चुकी हैं, भी उन्हां दी मैं जल्दी रिहाई करावांगा। असीं उह तीजे दिन 14 तरीक नूं उह कस्टडी रिपोर्ट तैयार करके जेलां चों लै के एडवोकेट अमर सिंह चाहल ने इत्थे गवर्नर हाउस नूं भेज दित्ती सी, पर उस तों बाद कोई उस ते अमल नहीं होया। असी तकरीबन लगातार संपर्क रखिया गवर्नर हाउस नाल, इहदी करदे रहे भी की कार्रवाई पै रही है। ये हुण साडी 8 दिनां दी मेहनत तो बाद अज सानू अपॉइंटमेंट मिली सी गवर्नर साहब नूं मीटिंग करन दी, हुण असी मीटिंग करके आए हैं। गवर्नर साहब ने अज इत्थे एक गल कही है भी ये जिहड़ा यूटी दा केस है ना, मेरे कोल इहनूं इन्नी अपने तौर पर फैसला लैने की कोई पावर नहीं, मैं इहदी फाइल है जिहड़ी ओह राष्ट्रपति साहब नूं रिकमेंडेशन करके भेज दित्ती है। हुण ओह राष्ट्रपति साहब की करने की होएगा उस ते अमल, पर इत्थे तो सानूं यही अज जवाब मिलिया भी ओह फाइल राष्ट्रपति साहब नूं भेजी है, उन्होंने अपने सैकटरी नूं बुला के सानू सारी गल दसी है। वह सैकटरी कहिंदे आ भी 2-4 दिनां च असीं थोनू वो फाइल ते की कार्रवाई पै रही है असी थोनू दने है, फिर तुसी जाके राष्ट्रपति नूं इस बारे मिल सकदे। देखो पंजाब बाहरली स्टेटां दे सी दो केस, जिस तरह भाई दविंदरपाल सिंह भुल्लर दा सी, गुरदीप सिंह खेड़ा दा कर्नाटका दा केस सी, उन्होंने भी कहा भी मेरे उस तो अधिकार खेत्र तो बाहर है, मैं फिर भी कोशिश करदा मैं उत्थे जे लोड़ पई कोई सिफारिश करन दी। बापू जी जदों फतेहगढ़ साहब तो मोहाली तुसीं उदों मार्च कीता सीगा उदों मिले सी, उदों तुसीं इह गल कही सीगी भी गवर्नर साहब ने कहा भी जिहड़े यूटी दे अंडर आउंदे ने उहनां नूं बहुत ईजीली उह सारे नूं रिलीज़ कर सकदे ने, अज्ज उह इह गल किवें कह रहे ने भी उह मेरे ज्यूरिसडिक्शन च नहीं आ रहे। देखो उस दिन बिल्कुल साढ़े दो नुमाइंदे एडवोकेट अमर सिंह चाले खड़े हैं जी, जी। मौके पर गवाह हैं दीप सिद्धू जिहड़े चढ़ाई कर गए, थोनों सारियां नूं पता उहदे बारे। इन्हां दी दोयां दी गवर्नर साहब नाल गल हुई सी, जदों गवर्नर साहब ने कहा भी जिन्हां दी 25 साल तो उपर सज़ा बनती है मैं उन्हां दी रिहाई जल्दी करावांगा, पर जदों दीप सिद्धू ने दोबारे उन्हां नूं पुछया उन्होंने पूरी जिम्मेवारी नाल इह गल कही सी कि मैं गवर्नर गल कर रहा थोड़े नाल, जो मैं गल करी है उसनों पूरी करावांगा, पर अज अफसोस है सानू उस उही गवर्नर साहब सानू कह रहे हैं भी मेरे अधिकार खेत्र च नहीं। सानू बड़ा दुख होया, देखो ये सिखां नाल जिहड़ा अन्याय है, सानू इंसाफ नहीं मिल रहा। असी इंसाफ वास्ते इत्थे गवर्नर साहब तक गुहार कीती सी, पर अज निराशा पल्ले पई है, पर फिर भी उन्होंने कहा भी मैं रिकमेंडेशन करके भेजी है, चलो की हक च करी है की नहीं उत्थे पता करदे हैं। ये जिहड़ा साडा बंदी सिंघां दी रिहाई दा प्रोग्राम है, अगले दिनां च असी तकड़ा कोई प्रोग्राम अलीक के ये थोड़े सामने लियावें। देखो जो पिछली 11 जनवरी 2022 लगभग इन्होंने एश्योरेंस एड्डी वड्डी दित्ती सी
ਕਿ ਅਸੀਂ ਸਾਰੇ ਜਾ ਕੇ ਉੱਥੇ ਅਨਾਊਂਸ ਕੀਤਾ ਸੀ ਜੋ ਸਾਡੇ ਸਾਹਮਣੇ ਗੱਲ ਹੋਈ ਹੈ ਕਿ ਉਹਨਾਂ ਨੇ ਕਿਹਾ ਸੀ ਵੀ ਇਹ ਮੇਰੇ ਅਧਿਕਾਰ 'ਚ ਹੈ ਯੂਟੀ ਦਾ ਜਿਹੜਾ ਕੇਸ ਹੈ ਮੇਰੇ ਅਧਿਕਾਰ 'ਚ ਮੈਂ ਬੰਦੇ ਜਿਹੜੇ 25 ਸਾਲ ਤੇ ਜਾਂ ਇਸ ਤੋਂ ਉੱਪਰ ਮੈਂ ਛੱਡ ਸਕਦਾ ਤੇ ਛੱਡ ਦਾਂਗਾ ਲੇਕਿਨ ਉਸ ਤੋਂ ਬਾਅਦ ਅਸੀਂ ਕੋਸ਼ਿਸ਼ ਕੀਤੀ ਬਹੁਤ ਜ਼ਿਆਦਾ ਦੁਬਾਰਾ ਮਹੀਨੇ ਕੁ ਬਾਅਦ ਅਸੀਂ ਕੋਸ਼ਿਸ਼ ਕਰਨ ਲੱਗ ਪਏ ਵੀ ਸਾਨੂੰ ਇੰਟਰਵਿਊ ਦਾ ਟਾਈਮ ਦਿਓ ਲੇਕਿਨ ਉਹ ਅੱਜ ਤੱਕ ਜਿਹੜਾ ਹੈ ਅੱਜ ਉਸ ਨੂੰ ਫਲ ਲੱਗਾ ਹੈ ਨਹੀਂ ਤਾਂ ਪਹਿਲੇ ਸਾਨੂੰ ਕੋਈ ਟਾਈਮ ਨਹੀਂ ਮਿਲਦਾ ਰਿਹਾ ਅਤੇ ਅੱਜ ਉਹਨਾਂ ਨੇ ਸਾਨੂੰ ਜਾਂਦਿਆਂ ਕਿਹਾ ਵੀ ਮੈਂ ਤੁਹਾਡਾ ਕੇਸ ਬੜੀ ਤੰਗੀ ਤਰ੍ਹਾਂ ਮੈਨੂੰ ਯਾਦ ਹੈ ਜੋ ਮੈਂ ਤੁਹਾਨੂੰ ਕਿਹਾ ਉਹ ਵੀ ਯਾਦ ਹੈ ਪਰ ਇਹ ਜਿਹੜਾ ਹੈ ਯੂਟੀ ਦਾ ਕੇਸ ਹੈ ਇਹ ਮੇਰੇ ਅਧਿਕਾਰ 'ਚ ਨਹੀਂ ਮੈਂ ਐਡਮਿਨਿਸਟ੍ਰੇਟਰ ਹੋਣ ਦੇ ਨਾਤੇ ਕੇਸ ਜਿਹੜਾ ਹੈ ਗਵਰਨਮੈਂਟ ਆਫ ਇੰਡੀਆ ਨੇ ਫੈਸਲਾ ਕਰਨਾ ਮੈਂ ਤੁਹਾਡਾ ਹੋਮ ਮਿਨਿਸਟਰੀ ਗਵਰਨਮੈਂਟ ਆਫ ਇੰਡੀਆ ਨੂੰ ਕੇਸ ਭੇਜ ਦਿੱਤਾ ਹੈ ਉਹਨਾਂ ਨੇ ਫੈਸਲਾ ਕਰਨਾ ਜੋ ਫੈਸਲਾ ਕਰਨਗੇ ਉਸ ਤਰ੍ਹਾਂ ਬੰਦੇ ਸਾਡੇ ਬੰਦੀ ਸਿੰਘ ਹੈ ਯੂਟੀ ਦੇ ਜਿਹੜੇ ਰਿਹਾਈ ਹੋਣੀ ਹੈ ਜਿਹਨਾਂ ਦੇਖੋ ਅਸੀਂ ਜਿਹੜੇ ਜਿਨ੍ਹਾਂ ਦੇ ਰਿਹਾਈ ਦੇ ਕਰਦੇ ਹਾਂ 8 ਆਦਮੀ ਨੇ ਹਾਂਜੀ 3 ਤਾਂ ਬਿਲਕੁਲ ਜਿਹੜੇ ਨੇ ਜਿਨ੍ਹਾਂ ਦੀ ਕੋਈ ਮੁਸ਼ਕਲ ਨਹੀਂ ਜਿਨ੍ਹਾਂ 'ਤੇ ਕੋਈ ਕੇਸ ਵੀ ਨਹੀਂ ਇਸ ਵੇਲੇ ਤੱਕ ਹੈਗਾ ਜਿਸ ਤਰ੍ਹਾਂ ਹੈ ਗੁਰਮੀਤ ਸਿੰਘ ਹੋ ਗਿਆ ਲਖਵਿੰਦਰ ਸਿੰਘ ਹੋ ਗਿਆ ਅਤੇ ਸ਼ਮਸ਼ੇਰ ਸਿੰਘ ਹੋ ਗਿਆ ਉਹ ਬਿਲਕੁਲ ਇਸੇ ਕੇਸ 'ਚ ਉਹਨਾਂ ਦਾ ਟ੍ਰਾਇਲ ਹੋਇਆ ਅਤੇ ਇਸੇ 'ਚ ਉਹਨਾਂ ਦੀ ਕਨਵਿਕਸ਼ਨ ਹੋਈ ਆ ਉਹ ਪਿਛਲੇ 5-6 ਸਾਲ ਤੋਂ ਲਗਾਤਾਰ ਹਰ ਸਾਲ 'ਚ 2-2 3-3 4-4 ਦਫਾ ਪੈਰੋਲ 'ਤੇ ਜਾਂਦੇ ਨੇ ਵਾਪਸ ਆਉਂਦੇ ਨੇ ਅਤੇ ਆਹ ਜਿਹੜਾ ਕੋਵਿਡ ਪੀਰੀਅਡ ਆ ਉਹਦੇ 'ਚ 6-6 ਮਹੀਨੇ ਉੱਥੇ ਬਾਹਰ ਰਹਿ ਕੇ ਆਏ ਨੇ ਐਜ਼ ਪਰ ਪੋਲਿਸੀ ਆਫ ਦੀ ਗਵਰਨਮੈਂਟ ਉਹਨਾਂ ਦਾ ਕੰਡਕਟ ਜਿਹੜਾ ਉਹਦੇ 'ਤੇ ਕੋਈ ਕਿੰਤੂ ਪਰੰਤੂ ਨਹੀਂ ਹੋ ਸਕਦਾ ਵੀ ਉਹਨਾਂ ਦਾ ਜੇਲ੍ਹ 'ਚ ਵੀ ਕੰਡਕਟ ਬਹੁਤ ਵਧੀਆ ਹੈ ਉਹ ਜਦੋਂ ਪੈਰੋਲ 'ਤੇ ਜਾਂਦੇ ਫਿਰ ਵਾਪਸ ਆਉਂਦੇ ਨੇ ਪੈਰੋਲ ਤਦੇ ਰਹਿ ਆਈ ਮਿਲਦੀ ਉਹਨਾਂ ਨੂੰ ਵੀ ਜੇ ਉਹਨਾਂ ਦਾ ਕੰਡਕਟ ਅੱਛਾ ਹੈ ਬਾਹਰ ਵੀ ਅਤੇ ਅੰਦਰ ਵੀ ਉਹਨਾਂ ਦਾ ਤਾਂ ਅਸੀਂ ਬਿਲਕੁਲ ਗਵਰਨਰ ਸਾਹਿਬ ਨੂੰ ਕਹਿੰਦੇ ਸੀ ਵੀ ਉਹਨਾਂ ਦੀ ਤਾਂ ਛੱਡਣੀ ਚਾਹੀਦੀ ਤੁਹਾਨੂੰ 26 ਸਾਲ ਬਹੁਤ ਵੱਡੀ ਪੀਰੀਅਡ ਆ ਅਤੇ ਉਹਨਾਂ ਨੂੰ ਛੱਡੋ ਤਾਂ ਉਹਨਾਂ ਨੇ ਗੱਲ ਇੱਥੇ ਆਣ ਕੇ ਮੁਕਾ ਦਿੱਤੀ ਵੀ ਮੇਰੇ ਅਧਿਕਾਰ ਤੋਂ ਬਾਹਰ ਹੈ ਲੀਗਲੀ ਮੈਂ ਨਹੀਂ ਕੁਛ ਇਸ 'ਤੇ ਕਰ ਸਕਦਾ ਇਸੇ ਕਰਕੇ ਮੈਂ ਕੇਸ ਜਿਹੜਾ ਗਵਰਨਮੈਂਟ ਆਫ ਇੰਡੀਆ ਨੂੰ ਭੇਜ ਦਿੱਤਾ ਹੈ ਅਸੀਂ ਕੋਸ਼ਿਸ਼ ਕਰਾਂਗੇ ਹੁਣ ਗਵਰਨਮੈਂਟ ਆਫ ਇੰਡੀਆ ਨਾਲ ਜੀ ਸਿੰਘ ਅਵਾਰਾ ਵੀ ਇਸੇ 8 ਵਿੱਚ ਨੇ 8 ਚਾਹੁੰਦੇ ਨੇ ਪਰ ਉਹਦੀ ਅਸੀਂ ਅਜੇ ਪਿੱਛੇ ਪਾ ਰਹੇ ਸੀ ਵੀ ਉਹਨਾਂ 'ਤੇ ਕੇਸ ਚੱਲਦੇ ਨੇ ਜਗਤਾਰ ਸਿੰਘ ਅਵਾਰਾ 'ਤੇ ਕੇਸ ਚੱਲਦਾ ਸੀ 1-2 ਕੇਸ ਰਹਿੰਦੇ ਨੇ ਬਾਕੀ ਤਾਂ ਸਾਰੇ ਮੁੱਕ ਕੇ ਬਰੀ ਹੋ ਗਏ ਨੇ ਖੈਰ ਉਹਨਾਂ ਦੀ ਤਾਂ ਜਿਹੜੀ ਪਚੀਦਾ ਹੈ ਮਾਮਲਾ ਇਹਨਾਂ ਤਿੰਨਾਂ ਲੋਕਾਂ ਦਾ ਕੋਈ ਪਚੀਦਾ ਨਹੀਂ ਜਿਸ ਤਰ੍ਹਾਂ ਮੈਂ ਦੱਸਿਆ ਸ਼ਮਸ਼ੇਰ ਸਿੰਘ ਲਖਵਿੰਦਰ ਸਿੰਘ ਅਤੇ ਗੁਰਮੀਤ ਸਿੰਘ ਇਹ ਇਹਨਾਂ ਦੀ ਸਜ਼ਾ ਵੀ 120 ਬੀਚ ਹੋਈ ਹੈ ਕੌਨਸਪੀਰੇਸੀ 'ਚ ਡਾਇਰੈਕਟ ਤਾਂ ਇਨਵੋਲਵ ਨਹੀਂ ਸੀ ਸੋ ਇਹਨਾਂ ਦੀ ਅਸੀਂ ਜ਼ਿਆਦਾ ਪੈਰਵੀ ਕਰਦੇ ਸੀ ਵੀ ਇਹਨਾਂ ਨੂੰ ਇੱਕਦਮ ਛੱਡਣਾ ਚਾਹੀਦਾ ਬਾਕੀ ਤਾਂ ਜਿਹੜੇ ਵੇਖਾਂਗੇ ਕੀ ਕਰਨਾ ਹੈ ਅਤੇ ਉਹਨਾਂ ਦੱਸਿਆ ਸੀ ਵੀ ਸੁਪਰੀਮ ਕੋਰਟ 'ਚ ਕੀ ਪੈਂਡਿੰਗ ਜਾਂ ਕਿਸੇ ਕੋਰਟ 'ਚ ਉਹਨਾਂ ਦੱਸਿਆ ਵੀ ਸੁਪਰੀਮ ਕੋਰਟ 'ਚ ਅਪੀਲਾਂ ਪੈਂਡਿੰਗ ਨੇ ਸਰਕਾਰ ਨੇ ਅਪੀਲ ਕੀਤੀ ਹੈ ਵੀ ਸਜ਼ਾ ਘੱਟ ਹੈ ਇਹਨਾਂ ਨੂੰ ਸਾਰਿਆਂ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ ਦੂਜਿਆਂ ਨੇ ਅਪੀਲ ਕੀਤੀ ਹੈ ਵੀ ਸਾਨੂੰ ਬਰੀ ਕਰਨਾ ਚਾਹੀਦਾ ਹੈ ਦੋਨਾਂ ਵੱਲੋਂ ਅਪੀਲ ਜਿਹੜੀ ਹੈ ਸੁਪਰੀਮ ਕੋਰਟ 'ਚ ਪੈਂਡੇ ਪਰ ਪੈਂਡਿੰਗ ਜਿਹੜੀ ਸੁਪਰੀਮ ਕੋਰਟ ਦੀ ਅਪੀਲ ਉਹਦਾ ਕੋਈ ਇਸ ਤਰ੍ਹਾਂ ਪ੍ਰੀ ਮਚਿਓਰ ਰਿਲੀਜ਼ 'ਤੇ ਕੋਈ ਅਸਰ ਨਹੀਂ ਹੈਗਾ ਚਹਿਲ ਸਾਹਿਬ ਪਿਛਲੀ ਮੀਟਿੰਗ ਅਤੇ ਅੱਜ ਵਾਲੀ ਮੀਟਿੰਗ 'ਚ ਕੀ ਫਰਕ ਦੇਖਿਆ ਜੀ ਉਦੋਂ ਪ੍ਰੈਸ਼ਰ ਬਿਲਡਅਪ ਕੀਤਾ ਸੀਗਾ ਲੱਗ ਰਿਹਾ ਸੀ ਵੀ ਦਿਨਾਂ ਦੇ ਵਿੱਚ ਹੀ ਮੁੱਦਾ ਸੋਲਵ ਹੋ ਜਾਊਗਾ ਨਹੀਂ ਨਹੀਂ ਦੇਖੋ ਦਿਨ ਕਾਫੀ ਹੋ ਗਏ ਜੀ ਅੱਜ ਕਿਵੇਂ ਦਾ ਐਟੀਟਿਊਡ ਲੱਗਿਆ ਨਹੀਂ ਐਟੀਟਿਊਡ ਤਾਂ ਉਹਨਾਂ ਜਾ ਕੇ ਹੀ ਦੱਸਤਾ ਵੀ ਮੇਰੇ ਅਧਿਕਾਰ 'ਚ ਹੁੰਦਾ ਤਾਂ ਮੈਂ ਛੱਡ ਦਿੰਦਾ ਮੈਂ ਪਰ ਇਹ ਗੱਲ ਪਿਛਲੀ ਵਾਰੀ ਕਿਉਂ ਨਹੀਂ ਕਹੀ ਗਈ ਜੀ ਉਦੋਂ ਤਾਂ ਬੜੇ ਆਸ਼ਵਾਸਨ ਦਿੱਤੇ ਸੀ ਉਹਨਾਂ ਨੇ ਕਿਹਾ ਵੀ ਮੇਰੇ ਕੋਲ ਮਤਲਬ ਹੈ ਵੀ ਮੈਨੂੰ ਇਹ ਪਤਾ ਨਹੀਂ ਸੀ ਵੀ ਇਹ ਅਧਿਕਾਰ ਜਿਹੜਾ ਹੈ ਗਵਰਨਮੈਂਟ ਆਫ ਇੰਡੀਆ ਦਾ ਇਸ ਕਰਕੇ ਮੈਂ ਤੁਹਾਨੂੰ ਕਿਹਾ ਜ਼ਰੂਰ ਹੈ ਪਰ ਉਹ ਮੇਰੇ ਵੱਸ ਤੋਂ ਬਾਹਰ ਹੈ ਮੇਰੀ ਅਗਲੀ ਤਾਂ ਮੈਡਮ ਅਸੀਂ ਹੁਣ ਦਿੱਲੀ ਦਾ ਕੋਈ ਰਾਹ ਫੜਕਾਂਗੇ ਚਾਹੇ ਆਪਣੀ ਔਰਗੇਨਾਈਜੇਸ਼ਨ ਨਾਲ ਸਲਾਹ ਕਰਾਂਗੇ ਵੀ ਅੱਗੇ ਕੀ ਕਦਮ ਪੁੱਟਣੇ ਚਾਹੀਦੇ ਫਿਰ ਤੁਹਾਨੂੰ ਉਸ ਜੋ ਕਦਮ ਪੁੱਟਣੇ ਹੋਏ ਕਿ ਤੁਹਾਨੂੰ ਦੱਸਦੇ ਰਹਾਂਗੇ ਜੀ ਇਸ ਵੇਲੇ ਤਾਂ ਫਾਰ ਦੀ ਟਾਈਮ ਬੀਂਗ ਅਸੀਂ ਗਵਰਨਰ ਕੋਲ ਜੋ ਹੋ ਕੇ ਆਏ ਹਾਂ ਤੁਹਾਨੂੰ ਦੱਸ ਦਿੱਤਾ ਸਾਡੇ ਜਿਹੜੇ ਬਾਕੀ ਦੇ ਸੱਜਣ ਨੇ ਉਹਨਾਂ ਨੂੰ ਦੱਸਾਂਗੇ ਉਹਨਾਂ ਨਾਲ ਬੈਠ ਕੇ ਸਲਾਹ ਕਰਾਂਗੇ ਕੀ ਹੋਣਾ ਚਾਹੀਦਾ ਚਹਿਲ ਸਾਹਿਬ ਕਿੰਨੇ ਨੇ ਐਗਜੈਕਟਲੀ ਜੇ ਮਤਲਬ ਜਿਹੜੇ ਸਾਫ਼ ਤੌਰ 'ਤੇ ਤੁਹਾਨੂੰ ਲੱਗਦਾ ਵੀ ਉਹਨਾਂ ਨੂੰ ਰਿਹਾ ਕਰ ਦੇਣਾ ਚਾਹੀਦਾ ਹੈਗਾ ਬੇਨਤੀ ਮੈਂ ਤੁਹਾਨੂੰ ਦੱਸਿਆ ਗੁਰਮੀਤ ਸਿੰਘ ਲਖਵਿੰਦਰ ਸਿੰਘ ਅਤੇ ਸ਼ਮਸ਼ੇਰ ਸਿੰਘ ਜਿਹੜਾ ਹੈ ਉਹਨਾਂ ਦਾ ਕੋਈ ਪ੍ਰੋਬਲਮ ਨਹੀਂ ਉਹਨਾਂ 'ਤੇ ਕੋਈ ਕੇਸ ਹੋਰ ਨਹੀਂ ਹੈਗੀ ਉਹ ਪਿਛਲੇ 2016 ਤੋਂ ਲਗਭਗ ਪੈਰੋਲ 'ਤੇ ਜਾ ਰਹੇ ਨੇ ਹਰ ਸਾਲ 3-3, 4-4 ਦਫਾ ਪੈਰੋਲ ਰਹਿੰਦੀ ਹੈ ਕੋਵਿਡ ਪੀਰੀਅਡ 'ਚ ਉਹ 6-6 ਮਹੀਨੇ ਬਾਹਰ ਰਹੇ ਨੇ ਅਤੇ ਜਿਹੜਾ ਆਪਣਾ ਹੈ ਪੈਰੋਲ ਪੀਰੀਅਡ ਜਿਹੜਾ ਹੈ ਉਹ ਜਿਹੜਾ ਹੈ ਪੂਰਾ ਕਰਕੇ ਅਤੇ ਫਿਰ ਦੁਬਾਰਾ ਜੇਲ੍ਹ 'ਚ ਆਉਂਦੇ ਰਹੇ ਨੇ ਇਹਦਾ ਮਤਲਬ ਉਹਨਾਂ ਨੂੰ ਪੈਰੋਲ ਅੱਗੇ ਤਾਂ ਹੀ ਮਿਲਦੀ ਜੇ ਉਹਨਾਂ ਦਾ ਕੰਡਕਟ ਠੀਕ ਹੈ ਜੇਲ੍ਹ 'ਚ ਵੀ ਕੰਡਕਟ ਠੀਕ ਹੈ ਅਤੇ ਬਾਹਰ ਵੀ ਠੀਕ ਹੈ ਤਾਂ ਤਾਂ ਪੈਰੋਲ ਮਿਲਦੀ ਉਦੋਂ ਤਾਂ ਮਿਲਦੀ ਨਹੀਂ ਜੇ ਪਹਿਲੀ ਪੈਰੋਲ 'ਤੇ ਹੀ ਕੋਈ ਗੜਬੜ ਕਰਦੇ ਨੇ ਉੱਥੇ ਜਾ ਕੇ ਕੋਈ ਉਹਨਾਂ 'ਤੇ ਹੋਰ ਕੋਈ ਕੇਸ ਪੈ ਜਾਂਦਾ ਚਾਹੇ ਕੋਈ ਹੋਰ ਉਹਨਾਂ ਦੇ ਖਿਲਾਫ਼ ਪੁਲਿਸ ਦੀ ਰਿਪੋਰਟ ਆਉਂਦੀ ਹੈ ਤਾਂ ਉਹਨਾਂ ਨੂੰ ਪੈਰੋਲ ਅੱਗੇ ਨਹੀਂ ਮਿਲੇਗੀ ਲੇਕਿਨ ਇਸ ਤਰ੍ਹਾਂ ਦਾ ਕੋਈ ਨਹੀਂ ਆਹ ਹੁਣੇ ਜਿਹੜਾ ਹੈ ਗੁਰਮੀਤ ਸਿੰਘ ਅਤੇ ਸ਼ਮਸ਼ੇਰ ਸਿੰਘ ਨੂੰ ਅਜੇ ਹਫ਼ਤਾ 10 ਦਿਨ ਹੀ ਹੋ ਗਿਆ ਉਹ ਦੁਬਾਰਾ ਸੁਰੈਂਡਰ ਕੀਤਾ ਹੈ ਉਹਨਾਂ ਨੇ ਕੋਵਿਡ ਪੀਰੀਅਡ ਤੋਂ 6 ਮਹੀਨੇ ਤੋਂ ਲਗਭਗ ਉਹ ਬਾਹਰ ਸੀ ਸੋ ਇਸ ਤਰ੍ਹਾਂ ਦਾ ਮਾਮਲਾ ਹੈ ਗਵਰਨਰ ਸਾਹਿਬ ਦੇ ਜਿਹੜੇ ਅਧਿਕਾਰ ਦੇ ਅਨੁਸਾਰ ਜਿਹੜਾ ਇਸ ਵੇਲੇ ਹੈ
ਜਿੱਥੇ ਸਥਿਤੀ ਹੈ, ਜੋ ਅੱਜ ਉਹਨਾਂ ਦੇ ਕਹਿਣ ਤੇ ਗੱਲ ਹੈ ਪ੍ਰੋਫੈਸਰ ਭੁੱਲਰ ਦੀ ਰਿਹਾਈ ਨੂੰ ਲੈ ਕੇ ਵੀ ਜਿਹੜਾ ਆਮ ਆਦਮੀ ਪਾਰਟੀ ਦੇ ਨਾਲ ਜੋ ਕੁਛ ਵੀ ਚੱਲ ਰਿਹਾ ਸੀਗਾ, ਹੁਣ ਸਰਕਾਰ ਉਹਨਾਂ ਦੀ ਹੈ ਪੰਜਾਬ 'ਚ ਜੀ, ਕੋਈ ਦੁਬਾਰਾ ਮੁਲਾਕਾਤ ਕਰਨ ਦਾ ਕੋਈ ਹੈ ਜੀ ਇਰਾਦਾ? ਦੇਖੋ ਕੋਸ਼ਿਸ਼ ਤਾਂ ਬਹੁਤ, ਤੁਹਾਨੂੰ ਪਤਾ ਪੰਜਾਬ ਦੇ ਵਿੱਚ ਬਹੁਤ ਥਾਈਂ ਜਿਹੜੇ ਹੈ ਇਹ ਕਈ ਸੰਸਥਾਵਾਂ ਜਿਹੜੀਆਂ ਇਸ 'ਤੇ ਜਿਹੜੀਆਂ ਕਹਿ ਰਹੀਆਂ ਨੇ ਵੀ ਜਿਹੜੇ ਬੰਦੀ ਸਿੰਘ ਨੇ ਉਹਨਾਂ ਨੂੰ ਰਿਹਾ ਕਰੋ। ਦਵਿੰਦਰ ਸਿੰਘ ਭੁੱਲਰ ਦਾ ਜਿਹੜਾ ਕੇਸ ਹੈ ਉਹ ਸਜ਼ਾ ਹੋਈ ਦਿੱਲੀ ਸਰਕਾਰ ਵੱਲੋਂ, ਦਿੱਲੀ ਦਾ ਕੇਸ ਸੀ। ਸੋ ਦਿੱਲੀ ਦੇ ਸਿਸਟਮ 'ਚ ਜਾਣ ਕੇ ਉਹਦੀ ਜਿਹੜੀ ਰਿਲੀਜ਼ ਹੋਣੀ ਆ, ਉਹ ਜੇਲ੍ਹ ਜਿਹੜਾ ਮਹਿਕਮਾ ਹੈ ਜਾਂ ਪਤਾ ਨਹੀਂ ਹੁਣ ਉਹਦੇ 'ਚ ਹੋਮ ਮਿਨਿਸਟਰੀ ਦੀ ਕੀ ਇਨਵੋਲਵਮੈਂਟ ਹੈ, ਗਵਰਨਮੈਂਟ ਆਫ ਇੰਡੀਆ ਦੀ, ਉਹਨਾਂ ਦੇ ਨਾਤੇ ਜਿਹੜਾ ਹੈ ਉਹ ਛੱਡਣ ਕੇ। ਵੈਸੇ ਤਾਂ ਉਹਨਾਂ ਨੇ ਪੋਲਿਸੀ ਮੈਟਰ 'ਚ ਪਹਿਲੇ ਪਾਤਸ਼ਾਹ ਦੇ ਜਿਹੜੇ 550 ਦਾ ਉਸਤਵ ਸੀ ਉਹਦੇ ਵਿੱਚ ਉਹਨਾਂ ਕੋਲ ਸਾਡੇ ਕੋਲ ਚਿੱਠੀਆਂ ਹੈਗੀਆਂ ਜਿਹਦੇ 'ਚ ਦਵਿੰਦਰਪਾਲ ਸਿੰਘ ਭੁੱਲਰ ਦਾ ਨਾਂ ਲਿਖਿਆ ਗਿਆ ਵੀ ਇਹਨੂੰ ਛੱਡਣਾ ਹੈ। ਲੇਕਿਨ ਉਸ ਤੋਂ ਬਾਅਦ ਕੀ ਗੜਬੜ ਹੋਈ ਹੈ ਇਹ ਪਤਾ ਨਹੀਂ ਲੱਗਦਾ। ਇੱਕ ਗੜਬੜ ਤਾਂ ਹੋਈ ਸੀ, ਉਹ ਮਨਿੰਦਰਜੀਤ ਸਿੰਘ ਬਿੱਟਾ ਨੇ ਰਿਟ ਕਰ ਦਿੱਤੀ ਸੀ ਸੁਪਰੀਮ ਕੋਰਟ 'ਚ, ਸੁਪਰੀਮ ਕੋਰਟ ਨੇ ਸਟੇਅ ਦਿੱਤੀ ਸੀ, ਉਹ ਰਿਟ ਵੀ ਖਾਰਜ ਹੋ ਗਈ ਹੈ। ਖਾਰਜ ਹੋਣ ਤੋਂ ਬਾਅਦ ਗਵਰਨਮੈਂਟ ਆਫ ਇੰਡੀਆ ਦੇ ਕੋਲ ਇਹ ਫੈਸਲਾ ਪਿਆ ਜਿਹੜਾ ਕਿ ਉਹਨਾਂ ਨੂੰ ਫੈਸਲਾ ਕਰਨਾ ਚਾਹੀਦਾ। ਜਦੋਂ ਇੱਕ ਦਫਾ ਉਹਨਾਂ ਨੇ ਫੈਸਲਾ ਲਿਆ, ਕਾਗਜ਼ੀ ਸਾਰੀਆਂ ਗੱਲਾਂ ਹੋ ਗਈਆਂ ਨੇ, ਇਹ ਨੋਟੀਫਾਈ ਹੋ ਗਿਆ ਵੀ ਉਹਨੂੰ ਛੱਡਣਾ, ਅਤੇ ਫਿਰ ਛੱਡਣਾ ਨਾ ਛੱਡਣਾ ਤਾਂ ਬਹੁਤ ਵੱਡੀ ਇੱਕ ਗੈਰ ਕਾਨੂੰਨੀ ਹੈ, ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ ਲੋਕਾਂ ਦਾ। ਦਿੱਲੀ ਸਰਕਾਰ ਦਾ ਮੰਨਦੇ ਹੋ ਦੋਸ਼ ਕਿ ਉਹ ਨਹੀਂ ਛੱਡ ਰਹੇ? ਸੈਂਟੈਂਸ ਰਿਵਿਊ ਮੀਟਿੰਗ ਕਹਿ ਰਹੇ ਸੀ ਕੇਜਰੀਵਾਲ ਉਹਨਾਂ ਨੇ ਕੀਤੀ ਆ, ਉਹਦੇ ਵਿੱਚ ਪਤਾ ਲੱਗਿਆ ਕਿ ਕੁਝ ਨਿਕਲ ਕੇ ਸਾਹਮਣੇ ਆ? ਉਹ ਦੱਸਦੇ ਕੁਛ ਹੈ ਜੀ, ਹੁੰਦਾ ਕੁਛ ਹੈ। ਉਹਨਾਂ ਨੇ ਤਾਂ ਦੋ ਦਫਾ ਕੇਸ ਜਿਹੜਾ ਰਿਜੈਕਟ ਕਰਕੇ ਰੌਲਾ ਪਾਉਂਦੇ ਰਹੇ ਵੀ ਅਜੇ ਪੈਂਡਿੰਗ ਹੈ, ਅਜੇ ਪੈਂਡਿੰਗ। ਫਿਰ ਜਦੋਂ ਰੌਲਾ ਪਿਆ ਤਾਂ ਉਹਨਾਂ ਨੇ ਫਿਰ ਜਾ ਕੇ, ਉਹਨਾਂ ਨੇ ਪਿੱਛੇ ਜੇ ਥੋੜ੍ਹੇ ਜਿਹੇ ਦਿਨ ਹੀ ਹੋ ਗਏ ਆ, ਜਤਿੰਦਰ ਜੈਨ ਦੀ ਚੇਅਰਮੈਨਸ਼ਿਪ ਥੱਲੇ ਇੱਕ ਮੀਟਿੰਗ ਕੀਤੀ ਜਿਹਦੇ 'ਚ ਮੈਜੋਰਿਟੀ ਆਫ ਦੀ ਮੈਂਬਰਸ 11 ਮੈਂਬਰ ਸੀ, ਉਹਨਾਂ ਬਹੁਤਿਆਂ ਨੇ ਕਿਹਾ ਵੀ ਨਹੀਂ ਛੱਡਣਾ। ਜਦੋਂ ਗਵਰਨਮੈਂਟ ਆਫ ਇੰਡੀਆ ਨੇ ਫੈਸਲਾ ਕਰ ਲਿਆ ਫਿਰ ਨਵੀਂ ਕਮੇਟੀ ਬਣਾਉਣ ਦੀ ਤਾਂ ਲੋੜ ਹੀ ਨਹੀਂ ਸੀ ਉਹਨਾਂ ਨੂੰ, ਸਕਰੀਨਿੰਗ ਕਮੇਟੀ ਦੀ ਕੀ ਲੋੜ ਸੀ ਉਹਨਾਂ ਨੂੰ? ਗਵਰਨਮੈਂਟ ਆਫ ਇੰਡੀਆ ਤੋਂ ਹੋਰ ਵੱਡੀ ਕਿਹੜੀ ਕਮੇਟੀ ਹੋ ਸਕਦੀ ਆ? ਗਵਰਨਮੈਂਟ ਆਫ ਇੰਡੀਆ ਦਾ ਜਿਹੜਾ ਲੈਵਲ ਹੈ, ਹੋਮ ਮਿਨਿਸਟਰ ਜਿਹੜਾ ਫੈਸਲਾ ਕਰੇਗਾ, ਉਹ ਜਾਂ ਸੈਕਟਰੀ ਜਿਹੜੇ ਉਹ ਕਰਨਗੇ। ਹੁਣ ਉਹਦੇ ਬਦਲੇ ਜੇ ਉਹ ਫੈਸਲਾ ਕਰਦੇ ਵੀ ਇਹਨੂੰ ਛੱਡਣਾ ਹੈ, ਉਹਨਾਂ ਨੇ ਪੋਲਿਸੀ ਮੈਟਰ ਦੇ ਤੌਰ 'ਤੇ ਫੜ ਲਿਆ, ਤਾਂ ਫਿਰ ਜਤਿੰਦਰ ਜੈਨ ਵਾਲੀ ਕਮੇਟੀ ਤਾਂ ਜਿਹੜੀ ਹੈ ਫਜ਼ੂਲ ਹੈ, ਜਾਣ ਬੁੱਝ ਕੇ ਉਸ ਬੰਦੇ ਨੂੰ ਅੰਦਰ ਰੱਖਣ ਲਈ ਇਸ ਤਰ੍ਹਾਂ ਕਰ ਰਹੇ, ਨਹੀਂ ਕਰਨਾ ਚਾਹੀਦਾ। ਪੰਜਾਬ ਦੇ ਰਾਜ ਸਭਾ ਮੈਂਬਰਾਂ ਨਾਲ ਗੱਲਬਾਤ ਕਰੋਗੇ ਇਸ ਬਾਬਤ, ਜਿਹੜੇ ਨਵੇਂ ਬਣੇ ਹੋਏ ਉਹਨਾਂ ਦੀ ਸਰਕਾਰ ਆ? ਦੇਖੋ ਬੇਨਤੀ ਹੈ ਉਹ ਵੀ ਪੰਜਾਬ 'ਚੋਂ, ਜੇ ਤੁਸੀਂ ਇਹ ਗੱਲ ਕਰ ਦਿੱਤੀ ਹੈ ਤਾਂ ਉਹ ਪੰਜਾਬ 'ਚੋਂ ਗਏ, ਉਹ ਖੁਦ ਹੀ ਕਿਉਂ ਨਹੀਂ ਗੱਲ ਕਰ ਲੈਂਦੇ? ਹੁਣ ਦੇਖੋ ਨਾ, ਸਾਡੇ ਵੀ ਕੋਈ ਲਿਮੀਟੇਸ਼ਨ ਹੈ, ਸਾਡੇ ਵੀ ਕੋਈ ਸੋਰਸਿਸ ਨੇ, ਸਾਡੀ ਵੀ ਕੋਈ ਆਲੇ ਦੁਆਲੇ ਘੁੰਮਣ ਦੀ ਜਿਹੜੀ ਹੈ ਕੋਈ ਮਜਬੂਰੀ ਹੈ, ਉਹ ਖੁਦ ਹੀ ਇਸ ਮਾਮਲੇ 'ਚ ਬਾਕੀ ਦੇ ਸਿਸਟਮ ਦੇ ਵਿੱਚ ਸਾਰੀਆਂ ਗੱਲਾਂ ਆਉਂਦੀਆਂ ਨੇ, ਅਤੇ ਉਹਨਾਂ ਨੂੰ ਖੁਦ ਹੀ ਲੈਣਾ ਚਾਹੀਦਾ। ਜਿਸ ਤਰ੍ਹਾਂ ਅਸੀਂ, ਤੁਸੀਂ ਹੈਰਾਨ ਰਹਿ ਜਾਓਗੇ ਵੀ ਕੀ ਕਾਨੂੰਨ 'ਤੇ ਆ ਇੱਥੇ ਧੱਜੀਆਂ ਉੱਡ ਰਹੀਆਂ। ਇੱਕ ਕੇਸ ਦੇ ਵਿੱਚ 302 'ਚ ਸਜ਼ਾ ਹੋਈ ਹੈ, ਉਮਰ ਕੈਦ ਹੋਈ ਹੈ, ਪੰਜਾਬ ਦੀ ਕੋਰਟ ਨੇ ਕੀਤੀ ਹੈ। ਬੰਦੇ ਦੋ ਨੇ, ਉਹ ਇੱਕ ਇੱਕ ਮਹੀਨਾ ਅਤੇ 10-10 ਦਿਨ ਜੇਲ੍ਹ ਦੇ ਵਿੱਚ ਰਹੇ ਨੇ। ਉਹਨਾਂ ਦੀ ਟੋਟਲ ਜਿਹੜੀ ਹੈ ਕੈਦ ਹੈ 2 ਸਾਲ ਅਤੇ 11 ਮਹੀਨੇ ਹੁੰਦੀ ਹੈ, ਬਾਕੀ ਦਾ ਪੀਰੀਅਡ 1 ਸਾਲ ਜਿਹੜਾ ਹੈ ਉਹ 1 ਸਾਲ ਤੋਂ 1.5 ਸਾਲ ਤੋਂ ਜ਼ਿਆਦਾ ਜਿਹੜਾ ਹੈ ਉਹ ਪੈਰੋਲ 'ਤੇ ਰਹੇ ਨੇ। ਉਹਨਾਂ ਦੀ ਰਿਲੀਜ਼ ਕਰ ਦਿੱਤੀ ਹੈ ਜੀ ਗਵਰਨਰ ਨੇ, ਜਿਹੜਾ ਹੈ ਪੰਜਾਬ ਦਾ ਕੇਸ ਸੀ। ਸੋ ਕਰਨਾ ਹੋਵੇ ਤਾਂ ਗੱਲ ਹੀ ਕੋਈ ਨਹੀਂ, ਸਰਕਾਰ ਦੀ ਗੱਲ ਹੈ, ਜੇ ਨਹੀਂ ਕਰਨਾ ਤਾਂ ਫਿਰ ਜਿਹੜੀਆਂ ਮਰਜ਼ੀ ਇਹ ਜਿਹੜੀਆਂ ਹੈ ਮੁਸ਼ਕਲਾਂ ਕ ਦੱਸ ਦੇਣ, ਉਹਨਾਂ ਦੇ ਹੱਥ ਹੈ ਛੱਡਣਾ ਚਾਹੇ ਨਾ ਛੱਡਣਾ। ਕੋਈ ਕਾਨੂੰਨੀ ਪ੍ਰਕਿਰਿਆ ਅਪਣਾ ਰਹੇ ਹੋ ਫਿਰ ਇਹ ਕੋਈ ਹਾਈ ਕੋਰਟ ਸੁਪਰੀਮ ਕੋਰਟ ਦਾ? ਵੀਰ ਜੀ, ਕਾਨੂੰਨੀ ਪ੍ਰਕਿਰਿਆ 'ਚ ਇਹਦੇ ਜਿਹੜਾ ਨਾ ਅਦਾਲਤਾਂ ਜਿਹੜੀਆਂ ਦਖਲ ਨਹੀਂ ਦੇ ਰਹੀਆਂ, ਬੜੀ ਬਦਕਿਸਮਤੀ ਆ। ਬਹੁਤ ਦਫਾ ਰਿਟਾਂ ਹੋ ਚੁੱਕੀਆਂ ਨੇ ਵੀ ਇਹਨੇ ਸਾਲ ਹੋ ਗਏ ਨੇ, ਉਹ ਦੁਬਾਰਾ ਇਹ ਆਰਡਰ ਕਰ ਦਿੰਦੇ ਵੀ ਗਵਰਨਮੈਂਟ ਇਹਨਾਂ ਦਾ ਕੇਸ ਕੰਸਿਡਰ ਕਰੇ, ਗਵਰਨਮੈਂਟ ਇਹਨਾਂ ਦਾ ਕੇਸ ਕੰਸਿਡਰ ਕਰੇ। ਗਵਰਨਮੈਂਟ ਨੇ ਜੋ ਕੰਸਿਡਰ ਕਰਨਾ ਤੁਹਾਡੇ ਸਾਹਮਣੇ ਹੈ, ਕਿੰਨੀ ਕੁ ਦਫਾ ਕੰਸਿਡਰ ਕਰਨਗੇ? ਸੋ ਸਾਨੂੰ ਵੀ ਕੀ ਇਹਨਾਂ 'ਤੇ ਜਿਹੜੀ ਹੈਗੀ ਆ ਰੀਪ੍ਰਜੈਂਟੇਸ਼ਨ ਕਰਦੀ, ਚਾਹੇ ਇਸ ਤਰ੍ਹਾਂ ਦੀਆਂ ਮੀਟਿੰਗਾਂ ਕਰਦੀ, ਗਵਰਨਮੈਂਟ ਸੂਓ ਮੋਟੋ ਵੀ ਇਹ ਛੱਡ ਸਕਦੀ ਹੈ। ਉਹਨਾਂ ਨੂੰ ਪਤਾ ਵੀ ਇੰਨੇ ਸਾਲ ਤੋਂ ਬੰਦੇ ਅੰਦਰ ਨੇ, ਉਹਨਾਂ ਦਾ ਗੁੱਡ ਕੰਡਕਟ ਹੈ, ਉਹਨਾਂ 'ਤੇ ਕੋਈ ਜਿਹੜਾ ਹੈ ਫਰਦਰ ਕੇਸ ਨਹੀਂ, ਨਾ ਉਹ ਨੋਰਮਲ ਆਪਣਾ ਲਾਈਫ ਜਦੋਂ ਪੈਰੋਲ 'ਤੇ ਜਾਂਦੇ ਨੇ ਉਹ ਬਤੀਤ ਕਰਕੇ ਵਾਪਸ ਆ ਜਾਂਦੇ, ਗਵਰਨਮੈਂਟ ਆਪਣੇ ਆਪ ਹੀ ਫੈਸਲਾ ਲਏ, ਏਡੀ ਵੱਡੀ ਜਦੋਂ ਜਦ ਕਰਨ ਦੀ ਲੋੜ ਹੀ ਹੋਏ? ਪਰ ਅਨਫਾਰਚੂਨੇਟਲੀ ਗੱਲ ਹੈ ਨਹੀਂ, ਸਾਡੇ MP ਤਾਂ ਬਦਕਿਸਮਤੀ ਆ ਵੀ ਉਹਨਾਂ ਨੂੰ ਕੋਈ ਇਸ ਤਰ੍ਹਾਂ ਦਾ ਨਾਂ ਲਿਆ ਜਾਵੇ ਤਾਂ ਐਂ ਲੱਗਦੇ ਨੇ ਜਿੱਦਾਂ ਉਹਨਾਂ ਦਾ ਕੋਈ ਆਪਣਾ ਪਿਓ ਮਰਿਆ ਹੁੰਦਾ। ਬਦਕਿਸਮਤੀ ਹੈ ਕਾਨੂੰਨ ਰਹਿ ਜਾਏਗਾ ਸਰਕਾਰ ਨੂੰ? ਹਾਂਜੀ, ਸਰਕਾਰ ਨੂੰ ਘੇਰਿਆ ਜਾਏਗਾ ਜੇਕਰ ਨਹੀਂ ਕਰਨਗੇ, ਜਾਂ ਦਿੱਲੀ ਦੇ ਵਿੱਚ ਪ੍ਰਦਰਸ਼ਨ ਕੀਤਾ ਜਾਵੇਗਾ ਦਿੱਲੀ ਦੇ ਸਿੱਖਾਂ ਨੂੰ ਨਾਲ ਲੈ ਕੇ? ਵੀਰ ਜੀ, ਮੈਂ ਸਰਕਾਰ ਨੂੰ ਘੇਰਿਆ ਜਾਵੇਗਾ? ਵੇਖੋ, ਪੰਜਾਬ ਸਰਕਾਰ ਨੂੰ ਚਾਹੇ ਦਿੱਲੀ ਸਰਕਾਰ ਨੂੰ, ਇਹ ਮੇਰੇ ਹੱਥ ਨਹੀਂ ਹੈ ਇਸ ਵੇਲੇ। ਅਸੀਂ ਤਾਂ ਮਿਲ ਕੇ ਆਏ ਹਾਂ, ਹੁਣ ਜਥੇਬੰਦੀਆਂ ਨਾਲ ਇਹ ਗੱਲ ਰਾਏ ਕਰਾਂਗੇ ਵੀ ਆਹ ਇੱਥੇ ਸਥਿਤੀ ਹੈ, ਇਸ ਤਰ੍ਹਾਂ ਦੀ ਸਟੇਜ ਹੈ ਇਸ ਵੇਲੇ ਜਿਹੜਾ ਹੈ ਗਵਰਨਮੈਂਟ ਆਫ ਇੰਡੀਆ ਦੇ ਹੱਥ ਹੈ,
ਅਤੇ ਆਇਆ ਕੀ ਕਰਨਾ ਚਾਹੀਦਾ ਉਹਨਾਂ ਨਾਲ ਫੈਸਲਾ ਕਰਕੇ ਗੱਲ ਕੀਤੀ ਹੋ ਸਕਦੀ ਮੇਰੇ ਇਕੱਲੇ ਦੀ ਚਾਹੇ ਸਾਡੇ ਦੋ ਚੋਂ ਆਦਮੀਆਂ ਦਾ ਫੈਸਲਾ ਲਿਆ ਤਾਂ ਗੱਲ ਹੀ ਨਾ ਬਣਦੀ ਇਸ ਨੂੰ ਵੇਟ ਕਰਨਾ ਚਾਹੀਦਾ।